देश विदेश वसदे स्रोतियां नूं जी आया धन्नवाद। जिवें दस्या जा चुका है कि आपां इस टीवी चैनल दे माध्यम राही तुहानूं रोजाना नवीआं तो नवीआं परसनैलिटीआं जिन्हां दा समाज सेवा दे खेत्र च जां मनुखता दी भलाई वाले खेत्र च कोई योगदान हुंदा है जां नवीआं पैड़ां पाउंदे ने उहनां दे दर्शन कराए जांदे ने। अज जिहड़ी परसनैलिटी कोल तुहानूं लै के चले हैं वह कोटपुरे दे वसनीक ने रवि अरोड़ा। रवि अरोड़ा किसी जान पछाण दे मुहताज नहीं, उन्हां दी के सी आर कोटपुरा साइकल राइडरज जिहड़ी संस्था जथेबंदी बनी हुई है उहदे वल्लों उन्होंने हुण तक की नवें मारके मारे ने उहदे बारे गल शुरू करन तों पहलां आपां उन्हां नूं जी आया कहीए। रवि अरोड़ा जी स्टूडियो च आए, थोड़ा जी आया। बहुत बहुत धन्यवाद जी मेहनत लत्ता जी, नाल ही सारे सारे स्रोतियां दा वाहिगुरू खालसा वाहिगुरू फतेह जी। रवि अरोड़ा जी वल्लों इकला के सी आर कोटपुरा साइकल राइडर ही नहीं बल्कि इन्हां दा होर बहुत सारे खेत्रां दे विच जिहड़ियां संस्थावां जथेबंदियां नाल जुड़े हुए ने उन्हां बारे भी जानकारी लवांगे। पर पहला रवि अरोड़ा जी मेरा पहला सवाल है के सी आर कोटपुरा साइकल राइडरज ये तुहाडी संस्था दा नाम दुनिया के कोने कोने तक पहुँच चुका है, ये क्यों पहुँच चुका है, किवें होया है संभव? सारे कोटपुरा साइकल राइडर जो साडे प्रधान गुरदीप सिंह कलेर जी ने तैयार की है ये 3 साल पहले ये टीम तैयार हुई सी। मैं इस टीम 2.5 साल पहले जुड़िया जी, जदों का मैं इस टीम जुड़िया हाँ तो असी 25 के नेड़े ये चैलेंज असी जो कि लड़ चुके हैं जो असी कंपीटिशन जितते हाँ तो काफ़ी दूर तक साड़ी टीम का नाम है जी। तो लोगों को जागरूक किया जाता इस टीम के राही, साड़ी टीम नाल छोटे बच्चे तो बजुर्ग सारे ही ऐड ने तो सारे बहुत ज़्यादा लोगों को जागरूक किया जाता है, नाल ही लोगों पर्यावरण प्रति वातावरण सारा कुछ तैयार। मतलब एक तो तुसी वातावरण बारे दस दियो भाई, साइकिल चलाउण नाल वातावरण दी संभाल हुंदी है, वातावरण प्रदूषित नहीं हुंदा, होर की कुछ करदे हो? सर इहदे नाल बच्चों नूं देखो मिलदा जी पेट्रोल की बचत हुंदी है जी, पेट्रोल की बचत जिंदगी विच ठहरा हुंदा जी एक जी जिहदे नाल मतलब जिस तरह आपां कारां दौड़ दौड़ विच भजदे आ साइकिल ते जाण नाल बंदे नूं एक संतुष्टि मिल जांदी है भी असीं भी संतुष्ट हैं भी आप दुनिया के आके भी बिना गल तो आप प्रदूषण फैला रहे हैं, होर भी आप सीखते हैं सारा कुछ आस पास लोगों को मिलते हैं सारा कुछ ही मिल रहा है। रवि अरोड़ा जी का कहना है भी कल्ला असी वातावरण की संभाल सेहत तंदुरुस्ती जां पेट्रोल की बचत लई नहीं, एक ठहरा बारे वो बड़ी जानकारी देंदे ने प्रेरित करते ने मोटिवेट करते ने कि जिहड़ी भज दौड़ की जिंदगी है उहदे नालों जे तुसीं रिलैक्स लाइफ जीना चाहुंदे हो तां तुहानूं साइकल दी सवारी नाल राहत महसूस होगी, ये भी बड़ा वधिया। के सी आर ने हुण तक जिहड़ियां प्राप्तियां कीतियां ने रवि अरोड़ा जी वह दर्शकां नूं जरूर दसो। सर के सी आर टीम जी हुण तक 24 तो तकरीबन मुकाबले लड़ चुकी है जी जी, जिहदे विच बहुत सारे मुकाबले साडे ज़्यादा मैंबरां दी पहलियां पोजीशन आ चुकियां जी। मेरे हुण तक जिवें कि 70,000 किलोमीटर मैं साइकिल चला चुकिया जी, साडे बहुत मैंबर ने जिन्हां 50,000 किलोमीटर तो उत्तों साइकिल चलाया है, साडे कुछ मैंबर ने जो बजुर्ग ने आपकी शुगर भी कंट्रोल की उन्हां दी दवाई तक बंद हुई है जी। दूसरिया गल्लां इह है जी भी इहदे नाल आपां सुबह जल्दी उठण दी आदत पैंदी है सानूं सारिआं नूं जी, साइकिल नाल सुबह जाने हैं जी, लोगों नूं मिलण दा मौका मिलदा, भाईचारा वधदा जी, भाईचारा सांझ वधदी है जी, इहदे नाल सारा मैं जे लोगों नाल जुड़ांगे मिलांगे तां कुछ सिखण नूं मिलूगा, बजुर्गां नूं मिलदे आ बच्चों नूं मिलदे आ। नहीं रवि जी तुसीं हुण तक किन्ने हज़ार किलोमीटर चला चुके हो? मेरा सर हुण तक 70,000 किलोमीटर साइकिल चल चुका जी। 70,000 किलोमीटर बारे की है वे इहदे च कोई आपां हेर फेर नहीं कर सकते? नहीं सर इहदे विच हेर फेर नहीं कर सकते जी, इहदे विच आपां अपने जो अपनी रोज़ असीं इहदी फोटो भी पाउंदे जी, जिवें असीं रोज़ बठिंडे जांदे आ जी उत्थे गए असीं फोटो खिच के पाउंदे जी रोज़ आपदी जी, नाल साडी जी इक ऐप स्टावा नाम दा इक ऐप है जी जो असीं डाउनलोड करके रख्या है जी, उन्होंने असं चला के ऑन करके लैके आने जी, इतने खत्म करने तो बाद ऑफ करते हैं, वो सारा वो कवर हों जी पूरा मैप में आता जी अपना एक किलोमीटर की हेराफेरी नहीं, एक किलोमीटर की हेराफेरी भी नहीं हो सकती जी। अच्छा अच्छा किन्ने दोबारा दोहराए किन्ने किलोमीटर? 70,000 किलोमीटर सर मेरा 70,000 किलोमीटर साइकिल चला के तुम विश्व चैंपियन बने हो? सर मैं विश्व चो 5वें नंबर पर आया जी, इंडिया मैं फर्स्ट आया, वैसे मैं 14 मुकाबले इंडिया इस पहले जित चुका जी, मतलब मुकाबले फर्स्ट आ चुका जी। ये मुकाबले कितने होंगे ने? सर ये मुकाबले टीम वाले देंगे ने जी, जिस तरह बठिंडा टीम वाले देंगे ने अमरावती तो कर्नाटका तो महाराष्ट्र तो, जिस तरह हम असी भी एक इस महीने एक मुकाबला असी भी दे रहे हैं लोगों को कोटपुरा साइकिल राइडर वालों, एक फैसटिवल चैलेंज जो कि शुरुआत की गई है 1 नवंबर तो लैके 30 नवंबर तक, जिस 600 किलोमीटर का टीचा लोगों को दे रहे हैं।
ਇੱਥੇ SBS ਕਾਲਜ 'ਚ? ਨਹੀਂ ਸਰ, ਅਸੀਂ ਉਹ ਆਪਣੇ ਸ਼ਹਿਰ 'ਚ ਹੀ ਚਲਾਉਣਗੇ, ਅਸੀਂ ਉਹਨੂੰ ਉਹਨਾਂ ਨੂੰ ਮਤਲਬ ਇੱਥੇ ਕਾਊਂਟ ਕਰਾਂਗੇ। ਜਿਹੜਾ ਬੰਦਾ 600 ਕਿਲੋਮੀਟਰ 1 ਮਹੀਨੇ ਸਾਈਕਲ ਚਲਾਊਗਾ, ਅਸੀਂ ਉਹਨੂੰ ਸਨਮਾਨਿਤ ਕਰਾਂਗੇ ਸੇਫਟੀ ਗੇਟ ਨਾਲ ਅਤੇ ਇੱਕ ਟਰੋਫੀ ਨਾਲ। ਅੱਛਾ, ਕੋਈ ਕਿਤੇ ਵੀ ਰਹਿੰਦਾ? ਕੋਈ ਕਿਤੇ ਵੀ ਰਹਿੰਦਾ, ਆਪ ਸਾਨੂੰ ਡਾਟਾ ਆਪਦਾ ਭੇਜੂਗਾ ਜੀ, ਉਹੀ ਐਪ ਰਾਹੀਂ। ਹਾਂਜੀ ਸਰ, ਉਸੇ ਤੁਸੀਂ ਨਿਗਾਹ ਰੱਖਦੇ ਹੋ? ਹਾਂਜੀ ਸਰ, ਜਿਸ ਤਰ੍ਹਾਂ CCTV ਕੈਮਰੇ ਹੁੰਦੇ ਨੇ ਉਵੇਂ ਐਪ? ਹਾਂਜੀ, ਉਹ ਐਪ ਹੈ ਜੀ, ਇੱਕ ਵਾਈਫਾਈ ਮਤਲਬ ਉਹਦੇ ਨਾਲ ਐਪ ਹੈ ਜੀ, ਮੈਪ ਨਾਲ ਜੁੜ ਜਾਂਦਾ ਜੀ ਉਹ, ਅਤੇ ਉਹਦੇ ਸਾਰਾ ਮੈਪ ਸਾਹਮਣੇ ਆਪਣੇ ਆ ਜਾਂਦਾ। ਰਵੀ ਜੀ, ਮੈਂ ਨਾ ਅਖਬਾਰਾਂ 'ਚ ਪੜ੍ਹਦਾ ਰਹਿੰਦਾ ਜਾਂ ਸੋਸ਼ਲ ਮੀਡੀਆ 'ਤੇ ਬੜਾ ਆਉਂਦਾ ਹੈ ਕਿ ਤੁਸੀਂ PBG ਵੈਲਫੇਅਰ ਕਲੱਬ ਨਾਲ ਜੁੜੇ ਹੋ। ਜਿਹੜੀ PBG ਵੈਲਫੇਅਰ ਕਲੱਬ ਇਕੱਲੀ ਖੂਨਦਾਨੀ ਸੰਸਥਾ ਨਹੀਂ, ਉਹਦਾ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਬਹੁਤ ਵੱਡਾ ਯੋਗਦਾਨ ਹੈ, ਉਹਦੇ ਬਾਰੇ ਵੀ ਕੋਈ ਦੱਸੋਗੇ? ਸਰ, ਮੈਂ PBG ਸੰਸਥਾ ਕੋਵਿਡ ਦੇ ਵਿੱਚ ਜੁੜਿਆ ਜੀ, ਮਾਂ ਜੋ SDM ਸਾਹਿਬ ਦੇ ਹੁਕਮਾਂ ਅਨੁਸਾਰ ਜੋ ਵੀ ਸਾਨੂੰ ਸਾਡੇ ਪ੍ਰਧਾਨ ਰਾਜੀਵ ਮਲਿਕ ਜੀ ਨੇ ਜੀ, ਉਹ ਜੋ ਵੀ ਕੰਮ ਸਾਨੂੰ ਕਹਿੰਦੇ ਨੇ, ਰਾਜੀਵ ਮਲਿਕ ਜੀ, ਹਾਂਜੀ ਸਰ, ਉਹਦੇ ਵਿੱਚ ਅਸੀਂ ਜੋ ਕੋਵਿਡ ਨਾਲ ਜਿਨ੍ਹਾਂ ਦੀ ਡੈਥ ਹੋਈਆਂ ਜੀ, ਉਹਨਾਂ ਦੇ ਅੰਤਿਮ ਸੰਸਕਾਰ ਤੱਕ ਕੀਤੇ ਜੀ, ਅਸੀਂ ਸਾਰੇ ਸ਼ਹਿਰ ਦੀ 2-3 ਵਾਰੀ ਸਪਰੇਅ ਕੀਤੀ ਹੈ। ਜੋ ਪੋਜ਼ੀਟਿਵ ਲੋਕ ਆਉਂਦੇ ਨੇ ਉਹਨਾਂ ਨੂੰ ਲੈ ਕੇ ਜਾਣਾ, ਛੱਡ ਕੇ ਆਉਣਾ, ਉਹਨਾਂ ਨੂੰ ਖਾਣਾ ਪਹੁੰਚਾਉਣਾ, ਉਹ ਸਾਰੀਆਂ ਡਿਊਟੀਆਂ ਅਸੀਂ ਨਾਲ ਖੂਨਦਾਨ ਦੇ ਵਿੱਚ। ਹੁਣ ਜਿਵੇਂ ਅੱਜ ਕੱਲ੍ਹ ਡੇਂਗੂ ਦਾ ਪ੍ਰਕੋਪ ਫੈਲਿਆ ਹੋਇਆ ਜੀ, ਉਹਦੇ ਵਿੱਚ SDP ਸੈੱਲਾਂ ਦੀ ਜ਼ਰੂਰਤ ਪੈਂਦੀ ਹੈ ਜੀ, ਉਹਦੇ ਵਿੱਚ ਅਸੀਂ ਸਹਿਯੋਗ ਪਾ ਰਹੇ ਹਾਂ ਜੀ, ਰਲ ਮਿਲ ਕੇ ਸਾਰੇ ਜਾਣੇ ਲੋਕਾਂ ਦੇ ਉਹਦੇ ਵਿੱਚ ਵੀ ਪਾ ਰਹੇ। ਹਾਂਜੀ ਹਾਂਜੀ ਸਰ, ਮੈਨੂੰ ਪਤਾ ਲੱਗਾ ਉਦੋਂ ਇਕਾਂਤਵਾਸ ਸੈਂਟਰਾਂ ਦੇ ਵਿੱਚ ਜਿੱਥੇ ਕੋਈ ਵੀ ਨਹੀਂ ਸੀ ਜਾਣ ਦੀ ਜ਼ਰੂਰਤ ਕਰਦਾ, ਇੱਥੋਂ ਤੱਕ ਕਿ ਸਰਕਾਰੀ ਅਧਿਕਾਰੀ ਵੀ ਗੁਰੇਜ਼ ਕਰਦੇ ਸੀ। ਤੁਸੀਂ ਉੱਥੇ ਵੀ ਜਾ ਕੇ ਉਹਨਾਂ ਨੂੰ ਸੁੱਕਾ ਰਾਸ਼ਨ ਜਾਂ ਪੱਕਿਆ ਪਕਾਇਆ ਖਾਣਾ ਜਾਂ ਲੋੜ ਵਾਲੀਆਂ ਜਿਹੜੀਆਂ ਵੀ ਵਸਤੂਆਂ ਮੁਹੱਈਆ ਕਰਵਾਈਆਂ? ਹਾਂਜੀ, ਇਸ ਸਮੇਂ ਦੌਰਾਨ ਤੁਹਾਨੂੰ ਦਿੱਕਤਾਂ ਕੀ ਕੀ ਆਈਆਂ? ਸਰ, ਦਿੱਕਤਾਂ ਦੇਖੋ, ਲੋਕਾਂ ਦੇ ਮਨ 'ਚ ਡਰ ਸੀਗਾ ਜੀ, ਫਿਰ ਵੀ ਅਸੀਂ ਗਏ ਉੱਥੇ, ਅਸੀਂ ਲਗਾਤਾਰ 4 ਮਹੀਨੇ ਉੱਥੇ ਉਹਨਾਂ ਸੈਂਟਰਾਂ ਨੂੰ ਸਾਂਭਿਆ ਜੀ, ਸਾਰੇ ਸੈਂਟਰਾਂ ਦੀ ਦੇਖਭਾਲ ਕੀਤੀ, ਲੋਕਾਂ ਨੂੰ ਖਾਣਾ ਪਹੁੰਚਾਇਆ, ਉਹਨਾਂ ਨੂੰ ਦੱਸਿਆ ਵੀ ਸਰਕਾਰਾਂ ਦੇ ਨਾਲ ਆਪਾਂ ਰਲ ਕੇ ਕੰਮ ਕਰਨਾ ਹੈ, ਅਤੇ ਸਾਨੂੰ ਪ੍ਰਸ਼ਾਸਨ ਦਾ ਵੀ ਬਹੁਤ ਸਹਿਯੋਗ ਰਿਹਾ ਜੀ ਉਹਦੇ ਵਿੱਚ, ਦਿੱਕਤ ਨਹੀਂ ਉਹਦੇ ਵਿੱਚ। ਮਤਲਬ ਕੋਵਿਡ ਦੇ ਵਿੱਚ ਮਹਾਂਮਾਰੀ ਸੀਗੀ ਜਿਹੜੀ ਫੈਲੀ ਹੋਈ ਜੀ, ਉਹਨੂੰ ਰਲ ਮਿਲ ਕੇ ਆਪਾਂ ਸਾਰਿਆਂ ਨੇ। ਨਹੀਂ ਰਵੀ ਜੀ, ਮੇਰਾ ਤਾਂ ਇਹ ਸਵਾਲ ਸੀ ਵੀ ਤੁਹਾਡੇ PBG ਵੈਲਫੇਅਰ ਕਲੱਬ ਦੇ ਕਿਸੇ ਮੈਂਬਰ ਨੂੰ ਵੀ ਕੋਈ ਪੋਜ਼ਿਟਿਵ ਦਾ ਸਾਹਮਣਾ? ਸਾਡੇ ਪ੍ਰਧਾਨ ਜੀ ਵੀ ਪੋਜ਼ਿਟਿਵ ਹੋ ਗਏ ਸੀਗੇ ਜੀ, ਸਾਡੇ ਜਸ਼ਨ ਮੱਕੜ ਜੀ ਹੈ ਜੀ, ਜੋ ਸਾਡੇ ਮੈਂਬਰ ਨੇ ਮੇਨ, ਇੱਕ ਗੌਰਵ ਜੀ ਨੇ ਜੀ ਸਾਡੇ ਜੀ, ਇਹ ਸਾਰੇ ਪੋਜ਼ਿਟਿਵ ਹੋ ਗਏ ਸੀਗੇ ਜੀ ਸੰਸਕਾਰਾਂ ਦੌਰਾਨ। ਜਿਵੇਂ ਜਦੋਂ ਤੁਸੀਂ ਕਿਸੇ ਕਰੋਨਾ ਪੀੜਤ ਮ੍ਰਿਤਕ ਦਾ ਸੰਸਕਾਰ ਕਰਦੇ ਸੀ ਸਰ, ਉਹ ਉਹਦੇ ਕਰ ਲੱਗਿਆ ਕਿ ਇਹਦੇ ਗਲਵ ਜਿਵੇਂ ਫਟ ਜਾਂਦੇ ਸੀ ਸਾਡੇ ਜੀ। ਅੱਛਾ, ਤੇ ਅਸੀਂ ਜਿਵੇਂ ਉਹਨਾਂ ਦੇ ਮੂੰਹ ਵਿੱਚ ਲਾਸਟ ਜਿਵੇਂ ਘਿਓ ਵਗੈਰਾ ਪਾਉਣ ਦੀ ਰਸਮ ਹੁੰਦੀ ਉਹ ਵੀ ਅਸੀਂ ਕਰਦੇ ਸੀਗੇ ਜੀ। ਅੱਛਾ, ਉਹਦੇ ਦੌਰਾਨ ਕਈ ਵਾਰੀ ਜਿਵੇਂ ਹੱਥ ਲੱਗ ਗਏ ਜੀ, ਤੇ ਸਾਡੇ 3 ਬੰਦੇ ਪੋਜ਼ਿਟਿਵ ਹੋਏ ਜੀ। ਅੱਛਾ, 3 ਬੰਦੇ ਪੋਜ਼ਿਟਿਵ ਆ ਗਏ, ਉਹਦੇ ਬਾਵਜੂਦ ਵੀ ਤੁਹਾਡੀਆਂ ਸੇਵਾਵਾਂ ਜਾ ਰਹੀਆਂ? ਸਾਡੀ ਹਰ ਵੀ ਹੁਣ ਵੀ ਲਾਗੂ ਆ ਜੀ, ਹੁਣ ਵੀ ਅਸੀਂ। ਮੈਨੂੰ ਇਹ ਵੀ ਪਤਾ ਲੱਗਿਆ ਉਹਨਾਂ ਤਿੰਨਾਂ ਨੇ ਕਿਹਾ ਸੀ ਪਲੇਟਲੈਟਸ ਜਿਹੜੇ ਪਲਾਜ਼ਮਾ, ਉਹਨਾਂ ਆਪਣੇ ਪਲਾਜ਼ਮਾ ਟੈਸਟ ਕਰਾ ਦਿੱਤੇ ਨੇ, ਜਦੋਂ ਵੀ ਰਿਕੁਆਇਰਮੈਂਟ ਆਊਗੀ ਤੇ ਉਹ ਦੇ ਕੇ ਆਉਣਗੇ ਜੀ। ਵਾਹ, ਬਹੁਤ ਵਧੀਆ ਤੁਹਾਡੀਆਂ ਸੇਵਾਵਾਂ ਨੇ। ਅੱਛਾ ਰਵੀ ਜੀ, ਸਿਰਫ 1-2 ਸਵਾਲ ਆਪਾਂ ਹੋਰ ਕਰਨੇ ਨੇ, ਜ਼ਿਆਦਾ ਸਮਾਂ ਆਪਾਂ ਨੂੰ ਇਜਾਜ਼ਤ ਨਹੀਂ ਦੇ ਰਿਹਾ। ਤੁਸੀਂ KCR ਬਾਰੇ ਕੋਈ ਇਹੋ ਜਿਹੀ ਉਦਾਹਰਨ ਦੇਣੀ ਚਾਹੁੰਦੇ ਹੋ ਜਿਹੜੀ ਹੋਰਨਾਂ ਲਈ ਪ੍ਰੇਰਨਾ ਸਰੋਤ ਬਣੇ? ਸਰ, KCR ਦੇਖੋ ਟੀਮ ਜੀ ਅਸੀਂ ਬਣਾਈ ਆ, ਜਦੋਂ ਅਸੀਂ ਜੁੜੇ ਸੀਗੇ ਸਿਰਫ 5 ਜਾਂ 6 ਜਣੇ ਸੀਗੇ, ਅੱਜ ਸਾਡੇ ਨਾਲ 30 ਦੇ ਨੇੜੇ ਜੋ ਮੈਂਬਰ ਜੁੜ ਚੁੱਕੇ ਹਨ। ਅਸੀਂ ਪਿੱਛੇ ਜੇ ਇੱਕ ਰੈਲੀ 2 ਰੈਲੀਆਂ ਕਰ ਚੁੱਕੇ ਹਾਂ ਜੀ, ਪਿਛਲੀ ਰੈਲੀ ਵਿੱਚ ਸਾਡੇ 250 ਦੇ ਨੇੜੇ ਲੋਕਾਂ ਨੇ ਉਹਦੇ ਵਿੱਚ ਹਿੱਸਾ ਲਿਆ ਜੀ, ਉਹ ਬਹੁਤ ਵੱਡੀ ਸਾਡੇ ਲਈ ਕਾਮਯਾਬੀ ਸੀਗੀ ਜੀ। ਨਹੀਂ, ਉਹ ਰੈਲੀਆਂ ਦਾ ਕੀ ਮੰਤਵ ਹੁੰਦਾ? ਕੀ ਸਰ, ਅਸੀਂ ਉਹ ਰੈਲੀ ਕੀਤੀ ਸੀਗੀ ਜੀ ਮਾਨਜੋ SDM ਸਾਹਿਬ ਨਾਲ ਡੈਪੋ ਅਧੀਨ, ਜੋ ਲੋਕਾਂ ਨੂੰ ਨਸ਼ੇ ਤੋਂ ਜਾਗਰੂਕ ਕਰਨ ਲਈ ਅਸੀਂ ਕੀਤੀ ਸੀ ਰੈਲੀ, ਜੋ ਅਸੀਂ ਇੱਥੋਂ 5 ਗ੍ਰਾਂ ਦੇਵੀ ਵਾਲਾ ਵੇਦੀ ਹੁੰਦੀ ਹੋਈ ਕੋਟਪੁਰਾ ਪਹੁੰਚੀ ਸੀਗੀ, ਅਤੇ ਲੋਕਾਂ ਦਾ ਬਹੁਤ ਸਾਨੂੰ ਸਹਿਯੋਗ ਮਿਲਿਆ ਜੀ ਉਹਦੇ ਵਿੱਚ, ਜਿਵੇਂ ਗੋਬੀ ਐਗਰੀਕਲਚਰ ਹੈ। ਤੁਹਾਨੂੰ ਉਮੀਦ ਹੈ ਬਈ ਲੋਕ ਨਸ਼ਾ ਛੱਡ ਰਹੇ ਨੇ? ਦੇਖੋ ਜੀ, ਆਪਾਂ ਆਪਣੇ ਪੂਰਾ ਜ਼ੋਰ ਲਗਾ ਰਹੇ ਹਾਂ ਜੀ, ਜਿਹੜਾ ਬੰਦਾ ਇੱਕ ਵਾਰੀ ਸਾਈਕਲ ਨਾਲ ਜੁੜ ਜਾਂਦਾ ਮੇਰੇ ਹਿਸਾਬ ਨਾਲ ਨਸ਼ਾ ਨਹੀਂ ਕਰੂਗਾ ਜੀ ਕਦੇ ਵੀ। ਠੀਕ ਹੈ, ਕਿਉਂਕਿ ਉਹਨੂੰ ਸ਼ੌਕ ਪੈ ਜੂਗਾ ਜੀ। ਤੁਸੀਂ ਗੋਬਿੰਦ ਐਗਰੀਕਲਚਰ ਵਰਕਸ ਬਾਰੇ ਕੁਝ ਕਹਿ ਰਹੇ ਸੀ? ਉਹਨਾਂ ਦਾ ਸਹਿਯੋਗ ਸਾਨੂੰ ਮਿਲਿਆ ਜੀ ਉਦੋਂ ਜੀ, ਉਹਦੇ ਵਿੱਚ ਸਾਨੂੰ ਬਲਜੀਤ ਖੀਵਾ ਜੀ ਨੇ ਬਹੁਤ ਸਹਿਯੋਗ ਦਿੱਤਾ ਜੀ, USO ਇੱਕ ਸੰਸਥਾ ਹੈ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਜੀ, ਭਾਰਤ ਡੇਅਰੀ ਵਾਲਿਆਂ ਨੇ ਸਾਨੂੰ ਸਹਿਯੋਗ ਦਿੱਤਾ ਜੀ ਉਹਦੇ ਵਿੱਚ। ਜਿਹੜੀਆਂ ਸੰਸਥਾਵਾਂ ਜਥੇਬੰਦੀਆਂ ਨੇ ਸਹਿਯੋਗ ਦਿੱਤਾ, ਇਸ ਤੋਂ ਇਲਾਵਾ ਜਿਹੜੀ ਤੁਹਾਡੀ ਕੋਟਪੁਰਾ ਸਾਈਕਲ ਰਾਈਡਰਜ ਹੈ, ਉਹ ਤੁਸੀਂ ਦੱਸਿਆ ਬਈ ਇੱਕ ਦਿਨ 'ਚ ਕਈ ਵਾਰ ਤੁਸੀਂ 100-100 ਕਿਲੋਮੀਟਰ ਜਾਂ ਇਸ ਤੋਂ ਜ਼ਿਆਦਾ ਵੀ ਸਫ਼ਰ ਤੈਅ ਕਰਦੇ ਹੋ, ਇਸ ਸਫ਼ਰ ਦੌਰਾਨ ਵੀ ਤੁਹਾਡੇ ਕੋਈ ਹੋਵੇ ਉਦਾਹਰਨ ਜਿਹੜੀ ਸਰੋਤਿਆਂ ਨਾਲ ਸਾਂਝੀ ਕਰਨੀ ਚਾਹੀਦੀ? ਸਰ, ਦੇਖੋ ਜੀ, ਅਸੀਂ ਜਦੋਂ ਜਾਂਦੇ ਹਾਂ ਜੀ, ਸੁਬਾਹ ਕੋਈ ਵੀ ਐਟਰੋਲਾ ਸੜਕ ਦੇ ਉੱਤੇ ਪਿਆ, ਅਸੀਂ ਚੱਕ ਕੇ ਸਾਈਡ 'ਤੇ ਕਰਨਾ, ਜੇ ਕੋਈ ਕਿਸੇ ਨਾਲ ਦੁਰਘਟਨਾ ਵਾਪਰੀ ਹੈ ਅਸੀਂ ਉਹਨਾਂ ਦੀ ਹੈਲਪ ਜ਼ਰੂਰ ਕਰਦੇ ਹਾਂ। ਅਸੀਂ ਸਰਦੀ ਦੇ ਵਿੱਚ ਰਿਫਲੈਕਟਰ ਬਣਾਏ ਹੋਏ ਆ ਜੀ, ਕੋਈ ਵੀ ਟਰਾਲੀ ਜੋ ਬਿਨਾਂ ਰਿਫਲੈਕਟ ਜਾ ਰਹੀ ਅਸੀਂ ਉੱਥੇ ਰਿਫਲੈਕਟਰ ਲਗਾਉਂਦੇ ਹਾਂ ਜੀ, ਇਹ ਅਸੀਂ ਸੇਵਾ ਲਗਾਤਾਰ ਜਾਰੀ ਸਾਡੀ ਜੀ, ਰਿਫਲੈਕਟਰ ਲਾ ਕੇ ਤੇ ਲੋਕਾਂ ਨੂੰ ਮੋਟੀਵੇਟ ਵੀ ਕਰਦੇ? ਮੋਟੀਵੇਟ ਕਰ, ਟ੍ਰੈਫਿਕ ਦੇ ਅਧੀਨ ਜਿਵੇਂ ਕੋਈ ਪੁੱਠੀ ਸਾਈਡ 'ਤੇ ਹੁੰਦਾ ਸੀ, ਉਹਨੂੰ ਸਮਝਾਉਂਦੇ ਹਾਂ ਵੀਰ ਜੀ ਵੀ ਸਿੱਧੀ ਸਾਈਡ ਆਓ, ਵੀ ਇਹਦੇ ਨਾਲ ਕਿਸੇ ਨੁਕਸਾਨ ਹੋ ਸਕਦਾ ਹੈ, ਜਿਵੇਂ ਆਪਣੀਆਂ ਅੰਤਰਰਾਸ਼ਟਰੀ ਰੋਡ ਬਣੀਆਂ ਹੋਈਆਂ ਇਹਨਾਂ ਉੱਤੇ
ਟ੍ਰੈਫਿਕ ਨਿਯਮਾਂ ਪ੍ਰਤੀ ਵੀ ਜਾਗਰੂਕ ਕਰਦੇ ਹਾਂ ਜੀ ਉਹਦੇ ਵਿੱਚ ਅਸੀਂ ਟ੍ਰੈਫਿਕ ਨਿਯਮਾਂ ਪ੍ਰਤੀ ਕਰਦੇ ਹਾਂ ਜੇ ਕੋਈ ਸੜਕ ਦੇ ਉੱਤੇ ਕੋਈ ਨੁਕਸਾਨ ਵਾਲੀ ਆਪਾਂ ਲੱਗ ਰਿਹਾ ਕੋਈ ਕੱਚ ਖਿਲਰਿਆ ਪਿਆ ਜੀ ਜਾਂ ਕੋਈ ਇੱਟ ਰੋੜਾ ਪਿਆ ਜੀ ਜ਼ਰੂਰ ਚੱਕਦੇ ਹਾਂ ਜੀ ਰੋਕੇ ਨਹੀਂ ਕੱਚ ਚੁੱਕਦੇ ਹੋ ਇੱਟ ਰੋੜਾ ਚੁੱਕਦੇ ਹੋ ਜੇਕਰ ਕੋਈ ਜ਼ਖਮੀ ਮਿਲ ਜਾਂਦਾ ਉਹਦੇ ਵੀ ਪ੍ਰਬੰਧ ਸਰ ਅਸੀਂ ਪਿੱਛੇ ਜੇ ਇੱਕ ਦੋ ਘਰਾਂ ਦੀ ਹੈਲਪ ਕੀਤੀ ਹੈ ਜਿਨ੍ਹਾਂ ਦੇ ਅੱਜ ਵੀ ਸਾਨੂੰ ਫੋਨ ਆਉਂਦੇ ਆ ਪਿੱਛੇ ਜੇ ਜੰਮੂ ਤੋਂ ਕੋਈ ਪਰਿਵਾਰ ਆਇਆ ਸੀਗਾ ਜੀ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਅਸੀਂ ਉਹਨਾਂ ਨੂੰ ਖਾਣਾ ਖਵਾ ਕੇ ਹੀ ਉਹਨਾਂ ਨੂੰ ਘਰ ਪਹੁੰਚਾਇਆ ਉਹਨਾਂ ਦੀ ਕਾਰ ਬਠਿੰਡਾ ਪਹੁੰਚਾਈ ਨਹੀਂ ਖਾਣਾ ਨਹੀਂ ਫਸਟ ਏਡ ਵਗੈਰਾ ਫਸਟ ਏਡ ਦਿੰਦੇ ਆ ਸਰ ਸਾਡੇ ਕੋਲ ਬੈਗ ਦੇ ਵਿੱਚ ਹਮੇਸ਼ਾ ਅਸੀਂ ਜਿਵੇਂ ਆਰਥੋਡੈਕਸ ਕੋਈ ਕਰੀਮ ਜਾਂ ਕੋਈ ਅਸੀਂ ਪੱਟੀਆਂ ਵਗੈਰਾ ਰੱਖਦੇ ਹਾਂ ਜੀ ਹਮੇਸ਼ਾ ਜੀ ਵਾਹ ਜੀ ਵਾਹ ਕੋਈ ਰਵੀ ਜੀ ਇਹੋ ਜਿਹੀ ਗੱਲ ਹੋਵੇ ਜਿਹੜਾ ਮੈਂ ਸਵਾਲ ਪੁੱਛਣ ਨੂੰ ਰਹਿ ਗਿਆ ਵਾਂ ਤੁਸੀਂ ਸਾਂਝਾ ਕਰਨਾ ਚਾਹੋ ਤਾਂ ਸਵਾਲ ਨਹੀਂ ਸਰ ਸੁਝਾਅ ਹੀ ਹੈ ਜੀ ਵੀ ਲੋਕਾਂ ਨੂੰ ਵੱਧ ਤੋਂ ਵੱਧ ਸਾਈਕਲ ਨਾਲ ਜੁੜਨਾ ਚਾਹੀਦਾ ਹੈ ਦੇਖੋ ਇਹ ਆਪਣੇ ਦਾਦੇ ਪੜਦਾਦੇ ਜੋ ਵੀ ਸੀਗੇ ਪਹਿਲਾਂ ਸਾਈਕਲ ਨਾਲ ਜੁੜੇ ਕਿੰਨੀ ਉਹਨਾਂ ਦੀ ਸਿਹਤ ਵਧੀਆ ਸੀ 100-100 ਸਾਲ ਉਹਨਾਂ ਦੀ ਉਮਰ ਸੀ ਜੀ ਦੇਖੋ ਜੀ ਬਸ ਸਿਹਤ ਤੰਦਰੁਸਤੀ ਲਈ ਮੈਂ ਖੁਦ ਆਪਣਾ ਬੀਪੀ ਕੰਟਰੋਲ ਕੀਤਾ ਜੀ ਜੀ ਮੇਰਾ ਬੀਪੀ ਦਾ ਪੇਸ਼ੈਂਟ ਮੈਨੂੰ ਗੋਲੀ ਲੱਗੀ ਹੋਈ ਸੀ ਉਹ ਬੰਦ ਆ ਬਿਲਕੁਲ ਜੀ ਮੈਂ ਨਹੀਂ ਲੈ ਰਿਹਾ ਹੈਗਾ ਜੀ ਸਿਰਫ ਸਾਈਕਲ ਚਲਾਉਣਾ ਜੀ ਮੈਂ ਹੋਰ ਕੋਈ ਐਕਸਰਸਾਈਜ਼ ਨਹੀਂ ਕਰਦਾ ਹੈਗਾ ਕੋਈ ਮੈਂ ਖਾਣਾ ਕੰਟਰੋਲ ਨਹੀਂ ਕੀਤਾ ਮੈਂ ਆਪਣਾ 19 ਕਿਲੋ ਵੇਟ ਘਟਾਇਆ ਜੀ ਸਾਈਕਲ ਨਾਲ ਰਵੀ ਅਰੋੜਾ ਜੀ ਦਾ ਕਹਿਣਾ ਹੈ ਸਾਡੇ ਇਸ ਟੀਵੀ ਚੈਨਲ ਰਾਹੀਂ ਦੇਸ਼ ਵਿਦੇਸ਼ 'ਚ ਜਿਹੜੇ ਵੀ ਵੀਰ ਭੈਣ ਬੱਚੇ ਬਜ਼ੁਰਗ ਇਹ ਪ੍ਰੋਗਰਾਮ ਦੇਖ ਰਹੇ ਨੇ ਉਹਨਾਂ ਨੂੰ ਸੁਣਿਆ ਹੈ ਕਿ ਤੁਸੀਂ ਵੱਧ ਤੋਂ ਵੱਧ ਸਾਈਕਲ ਚਲਾਓ ਸਾਈਕਲ ਦੇ ਵੱਧ ਤੋਂ ਵੱਧ ਫਾਇਦੇ ਦੱਸ ਚੁੱਕੇ ਨੇ ਪਰ ਜਿਹੜੇ ਇੱਕ ਨੁਕਤਾ ਨਵਾਂ ਸਾਂਝਾ ਕੀਤਾ ਇਹ ਕਹਿੰਦੇ ਨੇ ਵੀ ਤੁਹਾਡੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ ਜਿਹੜੀਆਂ ਦਵਾਈਆਂ ਨਾਲ ਨਹੀਂ ਹੁੰਦੀਆਂ ਉਹ ਸਾਈਕਲ ਚਲਾਉਣ ਨਾਲ ਵਾਤਾਵਰਨ ਦਾ ਬਹੁਤ ਫਰਕ ਪੈਂਦਾ ਸਾਡੀ ਸਿਹਤ ਤੰਦਰੁਸਤੀ ਦਾ ਬਹੁਤ ਫਰਕ ਪੈਂਦਾ ਰਵੀ ਅਰੋੜਾ ਜੀ ਤੁਸੀਂ ਸਟੂਡੀਓ 'ਚ ਆਏ ਤੁਹਾਡਾ ਜੀ ਆਇਆਂ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਹਾਂ ਮਿਹਰਬਾਨੀ ਜੀ ਇਹ ਸਨ ਰਵੀ ਅਰੋੜਾ ਫਿਰ ਤੁਹਾਨੂੰ ਕਿਸੇ ਹੋਰ ਇਹੋ ਜਿਹੀ ਪਰਸਨੈਲਿਟੀ ਨਾਲ ਜ਼ਰੂਰ ਮਿਲਾਵਾਂਗੇ ਉਦੋਂ ਤੱਕ ਸਾਡੇ ਨਾਲ ਜੁੜੇ ਰਹੋ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਆਪਣੇ ਪ੍ਰਤੀਕਰਮ ਜ਼ਰੂਰ ਦਿੰਦੇ ਰਿਹਾ ਜੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ